ਇਹਦੇ ਵਿੱਚ ਤੁਸੀਂ ਗੁਰੂ ਕੀ ਸੰਗਤ ਜਿੱਥੇ ਸੁਲਤਾਨਪੁਰ ਲੋਧੀ ਕਿਹਾ ਵਾ ਇਹਨੂੰ ਗੁਰੂ ਕੀ ਸੰਗਤ ਆਪਾਂ ਸਾਰਿਆਂ ਨੂੰ ਜਿਹੜੇ ਅਕਾਲ ਤਖ਼ਤ ਸਾਹਿਬ ਪਟਨਾ ਸਾਹਿਬ ਹਜ਼ੂਰ ਸਾਹਿਬ ਸਾਰੇ ਸਾਹਿਬ ਦੇ ਨਾਲ ਆਪਾਂ ਯਾਦ ਕਰਦੇ ਹਾਂ ਅਤੇ ਗੁਰੂ ਕੀ ਸੰਗਤ ਇਸ ਸੁਲਤਾਨਪੁਰ ਲੋਧੀ ਨੂੰ ਸੁਲਤਾਨਪੁਰ ਸਾਹਿਬ ਕਿਹਾ ਜਾਵੇ ਇਹ ਲਿਖਤੀ ਰੂਪ ਦੇ ਵਿੱਚ ਗੁਰੂ ਕੀ ਸੰਗਤ ਤੋਂ ਹੀ ਸਾਹਿਬ ਦੀ ਵਡਿਆਈ ਦਿਓ ਕਿਉਂਕਿ ਸਾਹਿਬ ਦੇ ਚਰਨ ਪਏ ਇੱਥੇ ਇਹਦੀਆਂ ਅਸੀਂ ਬੇਨਤੀਆਂ ਗੁਰੂ ਕੀ ਸੰਗਤ ਨਾਲ ਵਿਚਾਰਾਂ ਸਾਂਝੀਆਂ ਕਰਦੇ ਗੁਰੂ ਕੀ ਸੰਗਤ ਜ਼ਿਆਦਾ ਸਮਾਂ ਨਹੀਂ ਕਿ ਇਹਨਾਂ ਵਿਚਾਰਾਂ ਨੂੰ ਖੁੱਲ੍ਹ ਕੇ ਰੱਖਿਆ ਜਾਵੇ ਉਹ ਗੁਰੂ ਕੀ ਸੰਗਤ ਬਾਅਦ 'ਚ ਕੋਈ ਸਮਾਂ ਮਿਲਿਆ ਅਤੇ ਖੁੱਲ੍ਹ ਕੇ ਵਿਚਾਰਾਂ ਰੱਖਾਂਗੇ ਆਈ ਸਮੂਹ ਸੰਗਤ ਦਾ ਗੁਰੂ ਕੀ ਸੰਗਤ ਜਿੰਨੇ ਵੀ ਸੰਤ ਮਹਾਤਮਾ ਇਸ ਮੀਟਿੰਗ ਦੇ ਵਿੱਚ ਆਏ ਜੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੋਈਆਂ ਗਲਤੀਆਂ ਭੁੱਲਣੀ ਮਾਫ਼ੀ ਪਿਆਰ ਵਿੱਚ ਆਓ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਸਤਿਪੁਛ ਪੁਰਸ਼ ਮੰਡਲ ਇੱਕ ਤੋਂ ਇੱਕ ਚੁਣਿੰਦੀਆਂ ਕੌਣ ਜਾਣੇ ਮੇਰਾ ਨਾਉ ਜੀਓ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਮੰਤਰੀ ਸਾਹਿਬ ਨਵਜੋਤ ਸਿੱਧੂ ਜੀ ਸੁਖਜਿੰਦਰ ਰੰਧਾਵਾ ਸਾਹਿਬ ਸਭ ਤੋਂ ਪਹਿਲਾਂ ਸਤਿਪੁਰਸ਼ਾਂ ਦਾ ਮੈਂ ਕੋਟਾਂਡ ਧੰਨਵਾਦ ਕਰਦਾ ਕਿ ਆਪ ਜੀਆਂ ਨੇ ਥੋੜ੍ਹੀ ਥੋੜ੍ਹੀ ਬੇਨਤੀਆਂ 'ਤੇ ਫੋਨਾਂ 'ਤੇ ਚਿੱਠੀਆਂ ਦੇ ਰਾਹੀਂ ਕਾਮਲ ਸਤਿਗੁਰੂ ਜ਼ਾਹਰ ਪੀਰ ਜਗਤ ਗੁਰ ਬਾਬਾ ਦੇ ਪਾਕ ਪਵਿੱਤਰ 550 ਸਾਲਾਂ ਨੂੰ ਮਨਾਉਣ ਪ੍ਰਤੀ ਵਿਚਾਰਾਂ ਕਰਨ ਲਈ ਇਹ ਪਾਕ ਪਵਿੱਤਰ ਸਮਾਂ ਕੱਢ ਕੇ ਇਸ ਪਾਕ ਪਵਿੱਤਰ ਧਰਤੀ 'ਤੇ ਆਉਣ ਦਾ ਸੁਭਾਗ ਪ੍ਰਾਪਤ ਸਾਨੂੰ ਸਾਰਿਆਂ ਨੂੰ ਹੋਇਆ ਹੈ ਅਤਿ ਸਤਿਕਾਰਤ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਵਿੱਚ ਵਿਚਾਰਾਂ ਕੀਤੀਆਂ ਨੇ ਪਰ ਮੈਂ ਸਭ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਅਤੇ ਸਭਨਾਂ ਨੇ ਇਹ ਗੱਲ ਕਹੀ ਸੀ ਕਿ ਬਾਬਾ ਜੀ ਪਹਿਲੇ ਸਰਕਾਰ ਦੇ ਦਰਬਾਰ ਵਿੱਚ ਚੱਲ ਕੇ ਬੇਨਤੀ ਕਰੀਏ ਕਿ ਸਾਡੋਂ ਕਿਹੜੀ ਕਿਹੜੀ ਸੇਵਾ ਲੈਣਾ ਚਾਹੁੰਦੇ ਤਾਂ ਇਸ ਕਾਰਜ ਦੇ ਲਈ ਇੱਕ ਅਸੀਂ ਸਾਰੇ ਮਿਲ ਕੇ ਸੁਝਾਅ ਲਿਆ ਸੀ ਕਿ ਇਹ ਕਾਰਜ ਬਹੁਤ ਵੱਡਾ ਕਾਰਜ ਹੈ ਕੋਈ ਛੋਟਾ ਕਾਰਜ ਨਹੀਂ ਵਿਚਾਰਾਂ ਨਾਲ ਇਹ ਟਿਕਾਣੇ 'ਤੇ ਨਹੀਂ ਪੁੱਜ ਸਕਦਾ ਸਾਡੇ ਕੋਲ ਪੁਰਾਣੀਆਂ ਸ਼ਤਾਬਦੀਆਂ ਦਾ ਤਜਰਬਾ ਵੀ ਹੈ ਜਿੱਥੋਂ ਕੇਵਲ 36 ਪ੍ਰਕਾਰ ਦੇ ਲੰਗਰ ਛਕਣ ਤੱਕ ਗੱਲਾਂ ਸੀਮਤ ਰਹੀਆਂ ਜਿਹਨਾਂ ਕਾਰਨਾਂ ਕਰਕੇ ਸ਼ਤਾਬਦੀਆਂ ਮਨਾਉਣੀਆਂ ਸਨ ਉਹ ਸੰਦੇਸ਼ ਸਾਡੇ ਝੋਲੇ ਵਿੱਚ ਪੈ ਨਹੀਂ ਸਕਿਆ ਇਹ ਜ਼ਾਹਰ ਪੀਰ ਜਗਤ ਗੁਰ ਬਾਜਾ ਸਾਡੇ ਕਾਮਲ ਸਤਿਗੁਰ ਦਾ ਸਾਡੇ ਬਾਨੀ ਸਤਿਗੁਰ ਦਾ ਇਹ ਪਾਕ ਪਵਿੱਤਰ ਦਿਹਾੜਾ ਅਸੀਂ ਮਨਾਉਂਦਾ ਜਿੱਡਾ ਵੱਡਾ ਸਾਡਾ ਬਾਪੂ ਹੈ ਓਡਾ ਵੱਡਾ ਹੀ ਇਸ ਕਾਰਜ ਨੂੰ ਸਾਨੂੰ ਮਨਾਉਣ ਲਈ ਸਿਰ ਜੋੜ ਕੇ ਕਾਰਜ ਕਰ ਰਹੇ ਅਤੇ ਕਾਰਜ ਲਈ ਅੱਜ ਤੱਕ ਇੱਕ ਪ੍ਰਬੰਧ ਦੀ ਕੋਈ ਪੂਰਨ ਕੇਵਲ ਥੋੜ੍ਹੇ ਥੋੜ੍ਹੇ ਵਿਚਾਰ ਆ ਸਕਦੀਆਂ ਨੇ ਪਰ ਮੈਂ ਜੋ ਮਨ ਵਿੱਚ ਸੋਚਿਆ ਹੈ ਕਿ ਯੋਗ ਮਹਾਂਪੁਰਸ਼ਾਂ ਦੀ ਇੱਕ ਅਧਿਕਾਰਤ ਕਮੇਟੀ 11 ਮੈਂਬਰੀ ਜਾਂ 15 ਮੈਂਬਰੀ ਕਮੇਟੀ ਬਣਾ ਦਿੱਤੀ ਜਾਏ ਜਿਸ ਵਿੱਚ ਕੇਵਲ ਸਤਿਪੁਰਸ਼ ਨਾ ਹੋਣ ਹੋਰ ਵੀ ਸਾਡੇ ਦੁਨੀਆ ਵਿੱਚ ਵਸਦੇ ਗੁਰਸਿੱਖ ਨੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਨੇ ਰਾਜਨੀਤਿਕ ਦੁਨੀਆ ਦੇ ਬੇਅੰਤ ਐਸੇ ਆਗੂ ਹੋਣਗੇ ਸਭਨਾਂ ਦਾ ਇੱਕ ਵੱਡਾ ਕਾਫਲਾ ਤਿਆਰ ਕਰਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਅਤੇ ਸਿੱਧੂ ਸਾਹਿਬ ਨੂੰ ਇਸ ਡਿਊਟੀ ਸੌਂਪੀ ਗਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਮੀਟਿੰਗਾਂ ਬੁਲਾ ਕੇ ਇਸ ਕਾਰਜ ਨੂੰ ਨੇਪਰੇ ਚੜ੍ਹਾਉਣ ਵਾਸਤੇ ਜੋ ਯੋਗ ਤੁਹਾਡੇ ਸੁਝਾਅ ਹੋਣਗੇ ਉਹਨਾਂ ਨੂੰ ਸਾਕਾਰ ਕਰਨ ਲਈ ਸਾਰੇ ਸੰਗਠਨਸ਼ੀਲ ਹੋਣਾ ਹੈ ਦੂਸਰੀ ਬੇਨਤੀ ਹੈ ਕਿ ਇਸ ਕਾਰਜ ਨੂੰ ਸੰਪੂਰਨ ਕਰਨ ਦੇ ਲਈ ਸਾਨੂੰ ਸਭਨਾਂ ਨੂੰ ਸਿਰ ਜੋੜ ਕੇ ਇਸ ਕਾਰਜ ਨੂੰ ਅਗਾਂਹ ਲੈ ਕੇ ਜਾਣਾ ਹੈ ਔਰ ਜਿਵੇਂ ਮਹਾਂਪੁਰਸ਼ਾਂ ਨੇ ਬੇਨਤੀ ਕੀਤੀ ਹੈ ਕਿ ਨਿੱਜ ਭਵਿੱਖ ਵਿੱਚ ਸਾਨੂੰ ਸਾਰਿਆਂ ਨੇ ਇਸੇ ਤਰ੍ਹਾਂ ਕਿਸੇ ਵੀ ਮਕਾਨ 'ਤੇ ਇਕੱਠ ਹੋ ਕੇ ਜੋ ਪੰਥ ਵਿੱਚ ਜੋ ਕੌਮ ਵਿੱਚ ਜੋ ਪ੍ਰੀਤੀਆਂ ਧਾਰਮਿਕ ਅਵੱਗਿਆ ਜੋ ਖੜ੍ਹੀ ਹੋ ਗਈ ਹੈ ਸੁਧਾਰਨ ਵਾਸਤੇ ਇੱਕ ਸੰਤ ਸਮਾਜ ਦਾ ਇੱਕ ਸੰਗਠਨ ਕਾਇਮ ਕਰਨ ਦਾ ਵੀ ਯਤਨ ਕਰਨਾ ਚਾਹੀਦਾ ਹੈ ਉਸ ਲਈ ਵੀ ਮੈਂ ਆਪਣੇ ਚਰਨਾਂ 'ਚ ਬੇਨਤੀ ਕਰਾਂਗਾ ਅਤੇ ਜੋ ਅਗਲੀ ਬੇਨਤੀ ਹੈ ਕਾਂਗਰਸ ਸਰਕਾਰ
कैप्टन साहब के महान उपराले द्वारा जो कौम का दुखांत है साढ़े सारिया के झोली सामने बरगाड़ी में साढ़े प्यारे गुरु के लाल गुरु जी सिख विराजमान और उस कारज ने ही पंजाब सरकार ने असैंबली में बहुत वाला एक कदम चुके जिसकी असी इन्हों राजनीतिक आगुआ असी बधाई भी देंगे पर केवल बधाई ना गल नहीं बननी जी असी कामल सतगुर का पाक पवित्र दिहाड़ा मनाना है सब सांझी सभ्य सांझी वाल सदायन उन्होंने दिसे वाला जी और गुरु नानक साहब का महान संदेश जो संसार में प्रचलित है और अजोके समय में उस संदेश ना ले जाने वास्ते केवल जो वायदे जो तुसी वचन किए ने वो केवल असेंबली की चार दीवारी तक सीमित ना रहे इसनों अंजाम तक पहुँचाने बड़े सार्थक यत्न किए जाने चाहिए है कि कितने ऐसा कर्म ना हो कि जो अग साढ़े काम सतगुर के स्वरूप प्रति जो रात बने ने उस ना जावा जो साढ़े अंदर एक पीड़ा है उस पीड़ा को भी आपने शांत करना है बालक कृपा करे जे कामत सतगुर का पाक पवित्र दिहाड़ा अस मनाना है एक ऐसा मिसाल बने कि केवल कथा कीर्तन ज्ञान तक के सीमित ना रहे जो गुरु नानक साहब का महान संदेश है सतगुर पातशाह इस पाक पवित्र धरती तो चल के कितनिया उदासियां सतगुरों ने पांच उदासियां इस धरती में एक स्थान इतिहासिक तत्व साढ़े को मौजूद है तो जो गुरु नानक का महान संदेश है वो केवल विचारा तक सीमित ना रहे धरती पर भी ऐसे रूपरेखा उजागर हुए और जिहड़ा गुरु गोबिंद सिंह मार्ग का जिक्र है पंजाबी यूनिवर्सिटी गुरु नानक देव यूनिवर्सिटी सानू इन शताब्दियों में प्राप्त हुई है और जिस जिथे असी अज गुरु गोबिंद सिंह मार्ग को वेख के अपना सिर झुकाने उ उस आत्मा को भी याद किया जाता है जिसका एक बहुत वाला प्रयोजन है मेरा कैप्टन साहब के चरणों में बेनती है तोड़े उत्ते गुरु साहब दी बड़िया आसीसा ने यो कामल सतगुर का दर है जिथे सतगुरु ने किसी होर नहीं आपू मेरा घर तेरा घर का भी खिताब दिता है और गुरु कृपा करे गुरु नानक रहमत करे वह शीस आपके अंदर उजागर हो और उस कामल सतगुर के महान सिद्धांत को गुरु नानक के महान संदेश को दुनिया तक धरती पर असी उजागर करने का प्रयास करिए मेरे अति सत्कार महापुरुष सत मखण सिंह जी भी कुछ समा आपने दर्शन कर रहे संत हरी सिंह भी पाँच सत मिनट सारे क्योंकि कैप्टन साहब का समा बड़ा सीमित है और एक 11 मैंबरी या 15 मैंबरी जो कमेटी है असी सारे मिल के मेरे सारे महापुरुष थोड़ी देर बैठ के इसका एक जो अपनी सेवा इसलिए अर्पित कर सकन वो आप और मेरी दूसरी बेनती जो कैप्टन साहब के चरणों विशेष करके महापुरुष ने मैंने बेनती की है कि जो सतपुरशों तो आप सेवा लेनी चाहते हो वो अपने बचनों में सानू दर्शाया जाए और उस अनुसार असी सतपुरशों की एक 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 अदार अधिकार कमेटी बना के आप भेटा करांगे जिसकी मीटिंग करके कोई लंबा समा है और सारे कार्य में साढ़े को मिसाल है गुरु गोबिंद सिंह महाराज की जो शताब्दी पटना साहब की धरती पर मनाई गई भावें नीतीश कुमार ये दूसरे धर्म का वारस है पर उस आत्मा को सिखा के अंदर उसने अपने लिए एक जगह बनाई है ये सानू मौका दिता है कामल सतगुर ने क्योंकि गुरु नानक के महान संदेश तो दुनिया वांझी उसनों से दुनिया तक पहुँचा के इस दुखान तो सारे बच सके हो मैं बेनती करा संत मकर सिंह जी 5-7 मिनट करेंगे उन भजन अपने भजन साजन करेंगे उस तो उपरंत सीएम साहब ने कुछ अनाउंसमेंट करनी पहले वो अनाउंसमेंट करेंगे उस तो बाद संत मकर सिंह जी बाबा हरी सिंह जी होर जो साढ़े निहंग सिंह जथेबंदियां साढ़े कार सेवा वाले महापुरुष शीचे वार्ड वाले महापुरुष जिन्होंने बहुत बड़ी सेवा की है पंजाब का पानी प्रदूषित हो गया है और मेरे नाल स्कूल में पढ़ने वाली एक बीबी है जो इस इनवायरमेंट के बहुत वाला कार्य कर रही है उसने भी पेपर बना के मैंने भेजे है कि पंजाब का प्रदूषित पानी को मिठा किवें किया जाए वह भी मैं कैप्टन साहब को भेजा करा ताकि इस पर भी विचार की जाए गुरु कृपा करे गुरु नानक जी महान सिद्धांत एक बार फिर आप सबना का कोटान को धन्यवाद है।
ਸਾਡੀ ਬੇਨਤੀ ਪ੍ਰਵਾਨ ਕਰਕੇ ਗੁਰੂ ਪਿਆਰਿਓ, ਮੈਂ ਇਕੱਲਾ ਗੁਰੂ ਨਾਨਕ ਦਾ ਪੁੱਤਰ ਨਹੀਂ, ਤੁਸੀਂ ਵੀ ਗੁਰੂ ਨਾਨਕ ਦੇ ਪੁੱਤਰ ਹੋ। ਤੁਸੀਂ ਵੀ ਗੁਰੂ ਨਾਨਕ ਦੇ ਪੁੱਤਰ ਬਣ ਕੇ ਇਸ ਗੁਰੂ ਨਾਨਕ ਦੇ ਮਹਾਨ ਸੰਦੇਸ਼ ਨੂੰ ਦੁਨੀਆਂ ਤੱਕ ਅਸੀਂ ਪਹੁੰਚਾ ਸਕੀਏ, ਇੱਕ ਦੀ ਸੇਵਾ ਪ੍ਰਵਾਨ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਖੂੰਜੇ ਖੂੰਜੇ ਤੋਂ ਆਏ ਸੰਤ ਸਮਾਜ ਦੇ ਮਹਾਂਪੁਰਸ਼ੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲ ਕੁ ਰਹਿ ਗਿਆ ਪਹਿਲੇ ਪਾਤਸ਼ਾਹੀ ਦਾ ਪ੍ਰਕਾਸ਼ ਉਤਸਵ ਦਾ, ਅਤੇ ਸਾਲ ਕੁਛ ਵੀ ਨਹੀਂ ਹੁੰਦਾ, ਲੇਕਿਨ ਅਸੀਂ ਥੋੜ੍ਹਾ ਬਹੁਤਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਉਹ ਮੈਂ ਤੁਹਾਨੂੰ ਆਪ ਨੂੰ ਦੱਸਣਾ ਚਾਹੁੰਦਾ। ਲੇਕਿਨ ਆਪ ਨੂੰ ਸੱਦਣ ਦਾ ਔਰ ਆਪ ਨੂੰ ਤਕਲੀਫ ਦੇਣ ਦਾ ਮਕਸਦ ਇਹ ਸੀ ਕਿ ਤੁਹਾਡੀ ਕਮੇਟੀ ਜੋ ਤੁਸੀਂ ਬਣਾਓਗੇ, ਉਹ ਕਮੇਟੀ ਜਿਹੜੀ ਚੀਜ਼ਾਂ ਦੇ ਅਸੀਂ ਬਾਬਾ ਜੀ ਨੇ ਅੱਜ ਦੱਸਿਆ ਕਿ ਕੋਈ ਗੱਲਾਂ ਦੱਸੀਆਂ ਨੇ, ਤੁਸੀਂ ਆਪ ਸੁਝਾਅ ਕਰਕੇ ਸੋਚ ਕੇ ਸਾਨੂੰ ਜੋ ਦੱਸੋਗੇ ਉਹਨੂੰ ਅਸੀਂ ਆਪਣੇ ਪੰਜਾਬ ਦਾ ਪ੍ਰੋਗਰਾਮ ਬਣਾ ਲੈਂਦੇ। ਸ਼ੁਰੂਆਤ ਮੈਂ ਆਪ ਤੋਂ ਕਰਨਾ ਚਾਹੁੰਦਾ ਸੀ, ਹੁਣ ਤਾਂ ਇੱਦਾਂ ਇੰਨਾ ਹੀ ਮੈਂ ਦੱਸ ਸਕਦਾ ਤੁਹਾਨੂੰ ਕਿ 12 ਨਵੰਬਰ ਨੂੰ ਪਹਿਲੇ ਪਾਤਸ਼ਾਹੀ ਦਾ ਗੁਰਪੁਰਬ ਪ੍ਰਕਾਸ਼ ਉਤਸਵ ਪੈ ਰਿਹਾ ਅਗਲੇ ਸਾਲ, ਔਰ ਅਸੀਂ ਹੁਣ ਤਾਂ ਇਹ 3 ਚੀਜ਼ਾਂ ਸੋਚੀਆਂ ਨੇ ਕਿ 3 ਜਗ੍ਹਾ 'ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਬਣਾਵਾਂਗੇ, ਇੱਕ ਸੁਲਤਾਨਪੁਰ ਲੋਧੀ, ਇੱਕ ਡੇਰਾ ਬਾਬਾ ਨਾਨਕ ਔਰ ਇੱਕ ਬਟਾਲਾ। ਹੋਰ ਕੋਈ ਤੁਹਾਡੇ ਸੁਝਾਅ ਹੋਣਗੇ ਤੁਸੀਂ ਦੱਸ ਦੇਣਾ। ਡੇਰਾ ਸਾਹਿਬ ਵੀ ਕਹਿ ਰਹੇ ਨੇ ਬਾਬਾ ਜੀ, ਇਹ ਤੁਸੀਂ ਸੁਝਾਅ ਦੇ ਦੇਣਾ, ਫਿਰ ਆਪਾਂ ਡੇਰਾ ਵਿੱਚ ਪਾ ਲਾਂਗੇ ਇਹਨਾਂ ਕੋਈ ਪਾ ਲਾਂਗੇ। ਹਰ ਤੁਸੀਂ ਵਿਚਾਰ ਕਰਕੇ ਜੈਸੇ ਦੱਸੋਗੇ ਅਸੀਂ ਇਹਦਾ ਜੋ ਹੁਣ ਤਾਂ ਸੋਚਿਆ ਹੈ, ਬਾਕੀ ਜੋ ਤੁਸੀਂ ਸੁਝਾ ਦੋਗੇ ਅਸੀਂ ਪਾ ਲਾਂਗੇ ਵਿੱਚ। ਮੇਨ ਜਗ੍ਹਾ ਤਾਂ ਆਈ ਜਿੱਥੇ ਅੱਜ ਆਪਾਂ ਬਿਰਾਜਮਾਨ ਹੈ ਸੁਲਤਾਨਪੁਰ ਲੋਧੀ, ਅਤੇ ਤੁਹਾਨੂੰ ਨਾਲ ਬਹੁਤ ਇਹਦਾ ਸਮੇਂ ਪੂਰੇ ਗੁਰਮਾਰਾ ਨੇ ਗੁਜ਼ਾਰੇ ਨੇ, ਔਰ ਇਹ ਬਹੁਤ ਕੁਛ ਉਹਨਾਂ ਦੇ ਇਤਿਹਾਸ ਦੇ ਨਾਲ ਇਹ ਬੰਨੀ ਹੋਈ ਜਗ੍ਹਾ ਹੈ। ਇੱਥੇ ਤਾਂ ਮੇਨ ਜਗ੍ਹਾ ਤਾਂ ਆਪਾਂ ਇਹੀ ਰੱਖਾਂਗੇ। ਤੁਸੀਂ ਕੁਛ ਸੁਝਾਅ ਦਿੱਤੇ ਨੇ ਕਿ ਕੈਂਪ ਬਣਾਉਣੇ ਨੇ, ਲੋਕਾਂ ਦੇ ਠਹਿਰੇ ਮਾਰਨੇ, ਉਹ ਤਾਂ ਸਾਰੇ ਪ੍ਰਬੰਧ ਸਿੱਖਾਂਗੇ, ਉਹਦੀ ਤੁਹਾਨੂੰ ਪ੍ਰਵਾਹ ਨਹੀਂ ਕਿਸੇ ਗੱਲ ਦੀ। ਉਹ ਤਾਂ ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਲਿਖਿਆ ਸੀ ਕਿ ਦੇਸ਼ ਪੱਧਰ ਦਾ ਇੱਕ ਕਮੇਟੀ ਬਣਾਉਣ, ਔਰ ਉਹਨਾਂ ਨੇ ਜੋ ਜਵਾਬ ਦਿੱਤਾ ਹੈ ਕਿ ਕਮੇਟੀ ਬਣੇਗੀ ਗ੍ਰਹਿ ਮੰਤਰੀ ਦੀ ਰਾਜਨਾਥ ਸਿੰਘ, ਵਿੱਤ ਮੰਤਰੀ ਜਿਹੜੇ ਉਹਨਾਂ ਦੇ ਨੇ ਜੇਟਲੀ ਜੀ, ਅਤੇ ਸਟੇਟ ਕਲਚਰ ਮਿਨਿਸਟਰ ਇਹ ਮੈਂਬਰ ਹੋਣਗੇ, ਅਤੇ ਸੈਕਟਰੀ ਕਲਚਰ ਮੈਂਬਰ ਹੋਣਗੇ, ਅਤੇ ਮੁੱਖ ਮੰਤਰੀ ਪੰਜਾਬ ਮੈਂਬਰ ਹੋਣਗੇ। ਇਹ ਨੈਸ਼ਨਲ ਲੈਵਲ ਦੀ ਕਮੇਟੀ ਹੈ। ਇਹ ਤੋਂ ਇਲਾਵਾ ਅਸੀਂ ਪੰਜਾਬ ਦੀ ਕਮੇਟੀ ਬਣਾਈ ਸੀ, ਜਿਹੜੇ ਹੁਣ ਤਾਂ ਹੀ 36 ਬੰਦਿਆਂ ਦੀ ਕਮੇਟੀ ਸੀ, ਜਿਹਦੇ ਵਿੱਚ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਉਹਨਾਂ ਨੂੰ ਅਸੀਂ ਆਪਣਾ ਮੁਖੀ ਰੱਖਿਆ ਇਸ ਕਮੇਟੀ ਦਾ, ਔਰ ਉਹ ਅਸੀਂ ਇੱਥੇ ਲੋਕਲ ਲੈਵਲ 'ਤੇ ਜੋ ਕੁਛ ਕਰਨਾ ਹੈ। 12-2 ਨੂੰ ਇਹ ਪਹਿਲੀ ਮੀਟਿੰਗ ਸਾਡੀ ਹੋਈ ਸੀ ਜਿਹੜੀ ਮੈਂ ਲਿਖੀ ਸੀ ਚੰਡੀਗੜ੍ਹ ਦੇ ਵਿੱਚ, ਔਰ ਉੱਥੇ ਅਸੀਂ ਕਈ ਚੀਜ਼ਾਂ 'ਤੇ ਵਿਚਾਰ ਕੀਤਾ, ਔਰ ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ ਉੱਥੇ ਅਸੀਂ ਇਹ ਘੜੀਆਂ ਸੀਆਂ। ਫਿਰ ਇੱਕ ਚੀਫ ਸੈਕਟਰੀ ਦੇ ਅਧੀਨ ਇਹ ਮੋਨੀਟਰ ਇਹ ਕਰਨ ਵਾਸਤੇ ਕਮੇਟੀ ਬਣਾਈ ਹੈ, ਜਿਹੜੇ ਆਪਣਾ ਤਿਉਹਾਰ ਹੋਏਗਾ, ਜੋ ਦਿਨ ਹੋਏਗਾ, ਉਹਦੇ ਪ੍ਰਬੰਧ ਵਿੱਚ ਜੋ ਆ ਬਾਬਾ ਜੀ ਨੇ ਦੱਸਿਆ ਕਿ ਸਾਰਾ ਪ੍ਰਬੰਧ ਉਰੇ ਪਾਣੀ ਦਾ, ਲੰਗਰ ਦਾ, ਰਹਿਣ ਦਾ, ਦਹਿਜ਼ ਵਗੈਰਾ, ਇਹ ਸਭ ਕੁਛ ਚੀਫ ਸੈਕਟਰੀ ਦੀ ਕਮੇਟੀ ਪੂਰੇ ਆ ਕੇ ਅਫਸਰਾਂ ਦੇ ਨਾਲ ਇਹ ਫਾਈਨਲ ਕਰਨਗੇ। ਫਿਰ 3 ਕਮੇਟੀਆਂ ਅਸੀਂ ਰੱਖੀਆਂ ਨੇ, ਇੱਕ ਸ਼ਹਿਰੀ ਇਲਾਕੇ ਵਾਸਤੇ, ਇੱਕ ਪੇਂਡੂ ਇਲਾਕੇ ਵਾਸਤੇ।